ਮੇਰੇ ਵੱਲੋਂ ਯਾਨੀ ਕਿ ਕਵਲਪ੍ਰੀਤ ਸਿੰਘ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਆਪ ਜੀ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਵੋਇਸ ਆਫ ਐਡਮਿਨਟਨ ਦੇ ਵਿੱਚ ਟੌਪ 8 ਫਾਈਨਲ ਕੰਟੈਸਟੈਂਟਸ ਦੇ ਵਿੱਚੋਂ ਇੱਕ ਹਾਂ, ਜੋ ਕਿ ਫਾਈਨਲ ਪਰਫੋਰਮ ਕਰਾਂਗਾ 11th ਅਗਸਤ ਨੂੰ ਆਕਾ ਸੈਂਟਰ ਦੇ ਵਿੱਚ 12 o'clock। ਅਤੇ ਮੈਂ ਤੁਹਾਨੂੰ ਸਾਰਿਆਂ ਰਿਕੁਐਸਟ ਕਰੂੰਗਾ, ਪਲੀਜ਼ ਉੱਥੇ ਆ ਕੇ ਜ਼ਰੂਰ ਮੈਨੂੰ ਸਪੋਰਟ ਕਰੋ। ਗਾਇਕੀ ਨੂੰ ਮਿਊਜ਼ਿਕ ਲਵਰਸ ਜਿਹੜੇ ਸਾਰੇ ਆ, ਪਲੀਜ਼ ਆ ਕੇ ਸਪੋਰਟ ਕਰੋ, ਜੁਆਇਨ ਅਸ 11th ਅਗਸਤ ਆਕਾ ਸੈਂਟਰ 12 o'clock। ਮੈਂ 9th ਜੂਨ ਨੂੰ ਜਦੋਂ ਸ਼ੈਰੀ ਮਾਨ ਅਤੇ ਮਨਕੀਰਤ ਔਲਖ ਉਹਨਾਂ ਦੇ ਸ਼ੋਅ 'ਤੇ ਗਿਆ ਸੀ, ਜਦੋਂ ਵੋਇਸ ਆਫ ਐਡਮਿੰਟਨ ਦਾ ਆਗਾਜ਼ ਕੀਤਾ ਸੀ ਪ੍ਰਾਣ ਗਰੁੱਪ, ਮੈਨੂੰ ਇਸ ਸ਼ੋਅ ਬਾਰੇ ਪਤਾ ਲੱਗਿਆ ਅਤੇ ਮੈਂ ਜਿਸ ਤਰੀਕੇ ਨਾਲ ਵੀ ਹੋ ਸਕਦਾ ਸੀ ਆਪਣੀ ਕੋਸ਼ਿਸ਼ ਕਰਕੇ ਇਹਦੇ ਵਿੱਚ ਭਾਗ ਲਿਆ। ਸ਼ੁਰੂ ਤੋਂ ਲੈ ਕੇ ਜੋ ਹੁਣ ਤੱਕ ਆਡੀਸ਼ਨਸ ਹੋਏ ਨੇ, ਮੈਗਾ ਆਡੀਸ਼ਨ, ਸੈਮੀ ਫਾਈਨਲ ਆਡੀਸ਼ਨ, ਕੁਆਟਰ ਫਾਈਨਲ ਆਡੀਸ਼ਨ, ਸਾਰਿਆਂ ਦੇ ਵਿੱਚ ਹੀ ਮੈਂ ਆਪਣੀ ਮਿਹਨਤ ਨਾਲ ਜੋ ਜੱਜਿਸ ਨੂੰ ਖੁਸ਼ ਕੀਤਾ ਹੈ, ਇਸੇ ਤਰ੍ਹਾਂ ਮੈਂ ਆਪਣੇ ਆਪ ਨੂੰ ਹੋਰ ਵੀ ਫਾਈਨਲ ਦੇ ਵਿੱਚ ਪ੍ਰੂਵ ਕਰਨਾ ਚਾਹੁੰਦਾ ਅਤੇ ਮੈਂ ਚਾਹੁੰਦਾ ਤੁਸੀਂ ਸਾਰੇ ਪਹੁੰਚੋ ਅਤੇ ਸਪੋਰਟ ਕਰੋ। ਮਿਊਜ਼ਿਕ ਦਾ ਸ਼ੌਂਕ ਮੈਨੂੰ ਸ਼ੁਰੂ ਤੋਂ ਹੀ ਪੈ ਗਿਆ, ਜਦੋਂ ਘਰ ਦੇ ਵਿੱਚ ਗੁਰਬਾਣੀ ਕੀਰਤਨ ਦੇ ਨਾਲ ਪਰਿਵਾਰ ਜੁੜਿਆ ਹੋਇਆ ਸੀ ਅਤੇ ਫਿਰ ਮੈਂ ਵੀ ਸ਼ੁਰੂ ਕੀਤਾ। ਮੈਂ ਮੈਡਮ ਪਰਮਜੀਤ ਕੌਰ ਜੀ ਕੋਲ ਜਾ ਕੇ ਸਿੱਖਣਾ ਸ਼ੁਰੂ ਕੀਤਾ। ਉਹਨਾਂ ਤੋਂ ਬਾਅਦ ਜਦੋਂ ਮੈਂ ਆਪਣੇ ਆਪ ਨੂੰ ਸੋਚਿਆ ਵੀ ਮੈਂ ਰੀਤ ਆਧਾਰਿਤ ਸ਼ਬਦਾਂ ਦੇ ਵਿੱਚ ਜਾਂ ਗੁਰਬਾਣੀ ਕੀਰਤਨ ਦੇ ਵਿੱਚ ਆਪਣੇ ਆਪ ਨੂੰ ਵਧੀਆ ਮੰਨਣ ਲੱਗ ਗਿਆ, ਉਸ ਤੋਂ ਬਾਅਦ ਮੈਂ ਕਲਾਸੀਕਲ ਸਿੱਖਿਆ ਲਿੱਤੀ ਮੈਡਮ ਦਲਜੀਤ ਕੌਰ ਜੀ ਕੋਲੋਂ, ਜਿਹੜੇ ਇਸ ਵੇਲੇ ਨਿਊਜ਼ੀਲੈਂਡ ਦੇ ਵਿੱਚ ਆਪਣੀ ਅਕੈਡਮੀ ਓਨ ਕਰਦੇ ਨੇ, ਅਤੇ ਉਹਨਾਂ ਤੋਂ ਬਾਅਦ ਮੈਂ ਪ੍ਰਿੰਸੀਪਲ ਸੁਖਵੰਤ ਸਿੰਘ ਜੀ ਜਵਦੀ ਟਕਸਾਲ ਵਾਲੇ, ਜਸਵੰਤ ਸਿੰਘ ਜੀ ਭਾਵਰਾ ਜੀ ਦੀ ਸਥਾਨ ਤੋਂ, ਉੱਥੋਂ ਮੈਂ ਆਪਣੀ ਬਾਕੀ ਦੀ ਵੋਕਲ ਟ੍ਰੇਨਿੰਗ ਜੋ ਲਿੱਤੀ। ਔਰ ਮੈਨੂੰ ਲੱਗਦਾ ਵੀ ਇੰਨੀ ਕੁ ਮਿਹਨਤ ਮੈਨੂੰ ਹੋਰ ਕਰਕੇ ਔਰ ਇਸ ਮੁਕਾਮ ਨੂੰ ਹਾਸਿਲ ਕਰਨ ਦੀ ਮੇਰੇ ਅੰਦਰ ਪੂਰੀ ਚਾਹ ਹੈ। ਜੋ ਵੋਇਸ ਆਫ ਐਡਮਿੰਟਨ ਬ੍ਰਾਂਡ ਗਰੁੱਪ ਨੇ ਇਹ ਉਪਰਾਲਾ ਕੀਤਾ ਹੈ, ਮੈਂ ਸੋਚਦਾ ਵੀ ਸਾਡੇ ਵਰਗੇ ਜਿਨ੍ਹਾਂ 'ਚ ਗਾਉਣ ਦਾ ਟੈਲੈਂਟ ਹੈ ਜਾਂ ਜੋ ਆਪਣੇ ਆਪ ਨੂੰ ਲੋਕਾਂ ਦੇ ਅੱਗੇ ਲਿਆਉਣਾ ਚਾਹੁੰਦੇ ਹਨ, ਇਹਨਾਂ ਨੇ ਬਹੁਤ ਹੀ ਵਧੀਆ ਕੀਤਾ। ਦੇਖੋ ਉਪਰਾਲਾ ਹਰ ਕੋਈ ਕਰਦਾ ਹੈ, ਪਰ ਇਹਨਾਂ ਨੇ ਜਿਸ ਤਰੀਕੇ ਨਾਲ ਔਰ ਜਿਸ ਮਿਆਰ ਦਾ, ਜਿਸ ਸਟੇਜ ਦਾ ਇਹਨਾਂ ਨੇ ਸਾਡੇ ਲਈ ਪਲੇਟਫਾਰਮ ਖੜ੍ਹਾ ਕੀਤਾ ਹੈ, ਆਪਣੇ ਆਪ ਨੂੰ ਬੜਾ ਵਡਭਾਗਾ ਸਮਝਿਆ ਵੀ ਇੱਥੇ ਸਾਨੂੰ ਪਰਫੋਰਮ ਕਰਨ ਦਾ ਮੌਕਾ ਮਿਲਦਾ ਹੈ। ਅਤੇ ਸ਼ੁਰੂ ਤੋਂ ਲੈ ਕੇ ਹੀ ਹੁਣ ਤੱਕ ਜਿੰਨੇ ਵੀ ਆਡੀਸ਼ਨ ਹੋਏ ਹਨ, ਸੈਮੀ ਫਾਈਨਲ, ਪੂਰਾ ਸਪੋਰਟ ਕੀਤਾ ਔਰ ਰਿਹਰਸਲਸ ਬਕਾਇਦਾ ਕਰਾਉਂਦੇ ਰਹੇ ਆ, ਇਕੱਠੇ ਹੋ ਕੇ ਸਾਨੂੰ ਦੱਸਦੇ ਆ ਵੀ ਤੁਸੀਂ ਇੱਥੇ ਗਲਤ ਆ, ਤੁਸੀਂ ਇੱਥੇ ਸਹੀ ਆ, ਜਿਹੜਾ ਕਿ ਸਾਡੇ ਕੰਪੀਟੀਸ਼ਨ ਦੇ ਵਿੱਚ ਸਾਨੂੰ ਬਹੁਤ ਹੀ ਫਾਇਦੇਮੰਦ। ਦੇਖੋ ਜੀ, ਕੋਈ ਵੀ ਜੱਜ, ਕੋਈ ਵੀ ਜਿਹੜਾ ਵੀ ਔਰਗਨਾਈਜ਼ ਕਰਾ ਰਿਹਾ, ਉਹ ਨਹੀਂ ਦੱਸਦਾ ਤੁਸੀਂ ਕਿਹੜੀ ਡਾਇਰੈਕਸ਼ਨ 'ਚ ਜਾਣਾ, ਸਾਨੂੰ ਇਹਨਾਂ ਨੇ ਡਾਇਰੈਕਟ ਕਰਕੇ ਇੱਥੇ ਤੱਕ ਲੈ ਆਉਂਦਾ, ਅਸੀਂ ਬਹੁਤ ਹੀ ਧੰਨਵਾਦੀ ਹਾਂ। ਅਤੇ ਇਹ ਇਹਨਾਂ ਦਾ ਉਪਰਾਲਾ, ਮੈਂ ਕਹਿੰਦਾ ਵੀ ਇਹਨਾਂ ਨੂੰ ਹੋਰ ਦਿਨ ਦੁੱਖੀ ਰਾਤ ਚੁੱਕਣੀ ਬਾਰ ਬਾਰ। ਵੋਇਸ ਆਫ ਐਡਮਿੰਟਨ ਜੋ ਕਿ 11th ਅਗਸਤ ਨੂੰ ਆਕਾ ਸੈਂਟਰ 'ਚ ਹੋ ਰਿਹਾ ਫਾਈਨਲਸ, ਮੈਂ ਟੌਪ ਫਾਈਨਲ 8 ਦੇ ਵਿੱਚ ਪਹੁੰਚ ਚੁੱਕਾ। ਮੈਨੂੰ ਆਪ ਸਾਰਿਆਂ ਦੀ, ਆਡੀਅੰਸ ਦੀ ਸਪੋਰਟ ਦੀ ਲੋੜ ਹੈ, ਆਪ ਪਲੀਜ਼ ਸਾਰੇ ਉੱਥੇ ਪਹੁੰਚੋ ਕਿਉਂਕਿ ਇਹ ਵੋਟ ਬੇਸ ਹੈ ਔਰ ਮੈਨੂੰ ਵੋਟ ਪਾ ਕੇ ਸਫਲਾ ਬਣਾਓ। ਜੇ ਤੁਸੀਂ ਫੀਲ ਕਰਦੇ ਹੋ ਮੇਰੀ ਗਾਇਕੀ ਦੇ ਵਿੱਚ ਇੰਨਾ ਦਮ ਹੈ, ਪਲੀਜ਼ ਉੱਥੇ ਆ ਕੇ ਮੈਨੂੰ ਸਪੋਰਟ ਕਰੋ। ਥੈਂਕ ਯੂ ਸੋ ਮਚ। ਪਾਵਾ ਵਾਸਤਾ ਵੇ ਕੱਲੀ ਛੱਡ ਜਾ।